ਤੁਸੀਂ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ ਈਡੀਓ ਸਾਹਿਬ ਨੇ ਤੁਹਾਨੂੰ ਬਿਜਲੀ ਮੰਤਰੀ ਹੋਣਾ ਨੇ ਕੀ ਭਰੋਸਾ ਦਿੱਤਾ ਹੈ ਤੁਹਾਡੀਆਂ ਮੰਗਾਂ ਕੀ ਦੇਖੋ ਜੀ ਇਹ ਪਾਵਰਕੌਮ ਮੀਟਰ ਰੀਡਰ ਯੂਨੀਅਨ ਆਜ਼ਾਦ ਇਹ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਦੇ ਰਾਹ ਤੇ ਨੇ ਇਸ ਕਰਕੇ ਸਾਡੀ ਇੱਕੋ ਹੀ ਮੰਗ ਰਹੀ ਹੈ ਕਿ ਸਾਨੂੰ ਠੇਕੇਦਾਰੀ ਵਿੱਚੋਂ ਕੱਢ ਕੇ ਮਹਿਕਮਾ ਆਪਣੇ ਅਧੀਨ ਕਰੇ ਚਾਹੇ ਸਾਨੂੰ ਮਹਿਕਮਾ ਆਪਣੇ ਠੇਕੇਦਾਰੀ ਦੇ ਅੰਡਰ ਕਰੇ मैं पहले ही दस्या जी इन्हां ने जिहड़े वख वख कंपनियां नूं तुसीं गल कर ही चुके हो टेंडर हो गए सीगे असीं इन्हां दी मुख मंग ही इह आ कि इन्हां नूं उन्हां कंपनियां तों बाहर करके ते डेली वेजस दे वाले जिहड़े पासे आ उह लिआंदा जावे कंपनी शेयर नहीं पा रही और जो इन्हां नूं सहूलतां देणियां चाहीदियां सीगियां उह कंपनियां द्वारा नहीं दित्तियां जा रहियां तां ही ते इन्हां दी मुख मंग इह आ कि सानूं डेली वेजस वाले वल शिफ्ट कर दित्ता जावे 10-12 ਸਾਲਾਂ ਤੋਂ ਅਸੀਂ ਆਵਾਜ਼ ਉਠਾ ਰਹੇ ਹਾਂ ਕਿ ਜਦੋਂ ਵੀ ਕੋਈ ਕੰਪਨੀ ਨੂੰ ਟੈਂਡਰ ਦਿੱਤਾ ਜਾਂਦਾ ਤੇ ਉਹਦੇ ਵਿੱਚ ਮੁੱਖ ਜਿਹੜੀ ਇੱਕ ਵਰਕ ਆਰਡਰ ਵਿੱਚ ਜੋ ਵੀ ਧਾਰਾ ਲੱਗੀ ਹੁੰਦੀ ਹੈ ਉਹਦੇ ਵਿੱਚ ਲਿਖਿਆ ਹੁੰਦਾ ਕਿ ਇਹਨਾਂ ਨੂੰ ਡੀਸੀ ਰੇਟ ਦਿੱਤਾ ਜਾਵੇ ਪਰ ਉਹ ਡੀਸੀ ਰੇਟ ਦੀ ਤਾਂ ਬਿਲਕੁਲ ਹੀ ਲੰਘਣਾ ਹੋ ਰਹੀ ਹੈ ਸਾਨੂੰ ਡੀਸੀ ਰੇਟ ਤੋਂ ਵੀ ਅੱਧੇ ਰੇਟ ਦਿੱਤੇ ਜਾ ਰਹੇ ਆ ਨਹੀਂ ਪੱਕੇ ਹੋਣ ਦੇ ਬਾਰੇ ਤੇ ਅਸੀਂ ਇਸ ਸਟੇਜ ਤੇ ਕੁਝ ਨਹੀਂ ਕਹਿ ਸਕਦੇ ਇਹਨਾਂ ਜ਼ਰੂਰ ਕਹਿ ਸਕਦੇ ਹਾਂ ਕਿ ਇਹਨਾਂ ਦੀ ਜਿਹੜੀ ਮੰਗ ਹੈ ਡੇਲੀ ਬੇਸ ਤੇ ਕਰਨ ਦੀ ਉਹ ਜ਼ਰੂਰ ਸਰਕਾਰ ਦੇ ਧਿਆਨ ਦੇ ਵਿੱਚ ਆ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਬਹੁਤ ਹੀ ਜਲਦ ਤੁਹਾਨੂੰ ਸਾਰਿਆਂ ਨੂੰ ਅਸੀਂ ਡੇਲੀ ਬੇਸ ਤੇ ਰੱਖਣ ਦੀ ਜਿਹੜੀ ਆ ਉਹ ਅਸੀਂ ਮਤਾ ਪਾ ਕੇ ਤੁਹਾਨੂੰ ਅਸੀਂ ਡੇਲੀ ਬੇਸ ਤੇ ਰੱਖਾਂਗੇ ਦੇਖੋ ਕੱਲ ਤੋਂ ਅਸੀਂ ਲਾਗੂ ਕਰ ਦਿੱਤਾ ਇਹਦਾ ਬਿਲਿੰਗ ਜਿਹੜੀ ਆ ਤੁਹਾਨੂੰ ਆਪੇ ਪਤਾ ਲੱਗ ਜਾਣੀ ਆ ਇਹਦੇ ਬਿੱਲ ਜਦੋਂ ਆਉਣਗੇ 80% ਤੋਂ ਵੱਧ ਪੰਜਾਬ ਦੇ ਲੋਕਾਂ ਦੇ ਬਿੱਲ ਜੀਰੋ ਨਹੀਂ ਬਿਲਕੁਲ ਨਹੀਂ ਜੀ ਕੱਟ ਅਸੀਂ ਜਿੰਨਾ ਜਿਹੜੀ ਆ ਇਸ ਵੇਲੇ ਰਿਕਾਰਡ ਤੋੜ ਬੱਤੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਦਿੱਤੀ हाँ ये जरूर आ कि कट्स वाली जी गल कि कोई ना कोई टैक्नीकल फॉल्ट पेंदे ने क्योंकि जड़ा साडा ढांचा है वह कि कोई इन्ना वधिया नहीं है पर असी पहला ही कहा हुआ कि ढांचे को सुधारने वास्ते तो टाइम लगता देखो जी ये पावरकॉम मीटर रीडर यूनियन आज़ाद काफ़ी लंबे समय तो संघर्ष दे रहा थे ने मेन जड़ी डिमांड आए आ कि मीटर रीडर यूनियन के जोड़े इंपलॉई ने इन्हों वक् वक् कंपनिया द्वारा भर्ती किया गया ये इन्हों की मुख मंग यही आ कि इन्हों इधरों शिफ्ट करके ते डेली वेज के उत्ते किए जा क्योंकि जड़िया कंपनियां जिन्होंने टेंडर होए ने उन्होंने EPF या होर जड़िया कोई सहूलत मिलती ने वह प्रॉपर तरीके नहीं दे रहे दूसरे नंबर पर असी जड़िया भी कंपनिया ने यह गलतियां कीतियां ने जां घोटाले किए ने उन्हां दी रिपोर्ट जिहड़ी आ उह मंग ली आ ते नाल ही असी इन्हां नूं यकीन दवाया कि आने वाले समय दे विच इन्हां दी जिहड़ी डेली वेज दे उत्ते शिफ्ट करन वाली मंग आ इहनूं जल्दी विचार के पूरा किया जाऊगा उस तो पहला जो अधिकारी ने कॉल करांगे और टेंडर जो हुए ने केड़ियां कंपनियां नूं दित्ते गए और उन्हां दे विच की टर्म्स एंड कंडीशन सीगियां वो सारिया मंग बिल्कुल जी बिल्कुल जिथे भी कोई क्योंकि मान साहब की सरकार जी किसी भी तरह का कित भी जिथे भी कोई जी गलत गल की गई है कोई घोटाला होया या कोई ना कोई रिश्वत का केस जे डिपार्टमेंट के ध्यान दे उन्हों हर हीले जड़ा इन्वेस्टिगेट करके संबंधित जड़े कलपोरेट्स ने उन्होंने कटारे के जरूर खड़ा किया जाऊगा मैं पहला ही दस्या जी इन्होंने जेडे वक् वक् कंपनियों नूं तुसीं गल कर ही चुके हो टेंडर हो गए सीगे असीं इन्हां दी मुख मंग ही इह आ कि इन्हां नूं उन्हां कंपनियां तों बाहर करके ते डेली वेजस दे वाले जेडे पासे आ उह लिआंदा जावे सो मैं तुहानू पहला ही कह चुका कि असीं फोन कर रहे हो कि 78 दिन हो गए ने बैठे हुए ने विधानसभा दे स्पीकर दे बाहर बैठे मैं इन्हां दे नाल पहला भी मीटिंग्स कीतियां ने हुण भी डिपार्टमेंट तों इन्हां नूं पता है प्रधान जी बैठे ने कि असीं बड़ा पॉजिटिवली जिहड़ा आ इन्हां दी गल भी सुनी आ और विचार भी कर रहे हैं और जल्द इन्हां नूं अग्गे ਜਿਹੜਾ ਆ ਉਹ ਨੈਕਸਟ ਟਾਈਮ ਵੀ ਜਿਹੜਾ ਉਹ ਦਿੱਤਾ ਜਾਏਗਾ ਸਰ 4-5 ਹਜ਼ਾਰ ਰੁਪਏ ਇਹਨਾਂ ਨੂੰ ਪੈਸੇ ਜਿਹੜੇ ਆ ਉਹ ਮਿਲਦੇ ਇੱਕ ਮੰਥ ਦੇ ਔਰ ਉਹਦੇ ਚੋਂ ਵੀ ਇੱਕ ਕੰਪਨੀਆਂ ਦੇ ਪੈਸੇ ਮਾਰ ਕੇ ਭੱਜ ਗਏ
देखो 4 to 5 हज़ार मिलते ने उदे विच एक जो गवर्नमेंट देंदी है उदे विच कुछ शेयर इन्हां दा भी कट हो जांदा है, कुछ शेयर जिहड़ी कंपनी अपने वल्लों पाउंदी है, पर इन्हां दा इल्जाम आ कि जिहड़ा कंपनी दा शेयर हुंदा है उह कंपनी अपना शेयर नहीं पाउंदी। ठीक है, कंपनी शेयर नहीं पा रही और जो इन्हां नूं सहूलतां देणियां चाहीदियां सीगियां उह कंपनियां द्वारा नहीं दित्तियां जा रही। तां ही तां इन्हां दी मुख मंग इह आ कि सानूं डेली बेसिस वाले वल शिफ्ट कर दित्ता जावे। सो मैं पक्के होण दी कोई संभावना नहीं, नहीं पक्के होण दे बारे ते असीं इस स्टेज ते कुछ नहीं कह सकदे। इन्ना जरूर कह सकदे आ कि इन्हां दी जिहड़ी मंग आ डेली बेस ते करन दी उह जरूर सरकार दे ध्यान दे विच आ। बस जल्दी इन्हां नूं मैं यकीन दवाया कि इन्हां नूं जल्दी नैक्सट मीटिंग इन्हां दी जिहड़ी आ। देखो देखो असी असी 300 यूनिट जरा पर मंथ एवरी हाउस होल्ड दे रहे जी। थोड़े समय दे विच सारे देखो कल तो असी लागू कर दिता जी, इहदा बिलिंग जिहड़ी आ तुहानू आपे पता लग जानी आ, इहदे बिल जदों आउणगे 80% तो वध पंजाब दे लोकां दे बिल जीरो आउणगे। देखो देखो साडे कोल असी कोई इहो जी नहीं आ, तुहानू सारे वेरवे तुहानू मैं कह रहा कि 80% तो वध बंदिआं दे बिल जिहड़े उह जीरो आउणगे, तुहानू टेबल ते लिआ के दस्सां। मतलब इक बड़ी दिक्कत आ रही है, फ्लक्चुएशन बड़ी है बत्ती दी और बत्ती दे कट बहुत ज्यादा लग रहे ने। नहीं बिल्कुल नहीं जी कट, असी जिन्ना जिहड़ी आ इस वेले रिकॉर्ड तोड़ बत्ती जिहड़ी आ उह पंजाब दे विच दित्ती आ। मैं विधानसभा दे विच वी कहा सीगा कि इह जिहड़ा इस वारी हिस्टोरिक डे बनिया सीगा 2-3 दिन पहला कि सब तो ज़्यादा बत्ती पंजाब दे विच इन्हां दिनां दे विच सप्लाई की गई है। हाँ ये जरूर आ कि कट्स वाली जिहड़ी गल आ कितें कोई ना कोई टैक्नीकल फॉल्ट पैंदे ने, क्योंकि जिहड़ा साडा ढांचा आ उह कितें कोई इन्ना ਵਧੀਆ ਨਹੀਂ ਹੈਗਾ, ਪਰ ਅਸੀਂ ਪਹਿਲਾਂ ਹੀ ਕਿਹਾ ਹੋਇਆ ਕਿ ਉਹ ਢਾਂਚੇ ਨੂੰ ਸੁਧਾਰਨ ਵਾਸਤੇ ਤੇ ਟਾਈਮ ਲੱਗਦਾ ਜੀ। ਸਰ ਉਹ ਟੈਕਨੀਕਲੀ ਫਾਲਟ ਪਹਿਲੇ ਸੀ ਤਾਂ ਇੱਕ ਹਫਤੇ ਵਿੱਚ ਇੱਕ ਦਿਨ ਬਿਜਲੀ ਜਾਂਦੀ ਸੀਗੀ, ਪਰ ਹੁਣ ਬਿਜਲੀ ਤੇ ਖਰਚਾ ਜ਼ਿਆਦਾ ਲੱਗ ਰਿਹਾ। ਨਹੀਂ ਕੋਈ ਇਹੋ ਜੀ ਗੱਲ ਨਹੀਂ ਹੈ, ਹਾਂ ਕਿਤੇ ਕੋਈ ਟੈਕਨੀਕਲ ਫਾਲਟ ਕਿਸੇ ਇੱਕ ਇਲਾਕੇ ਦੇ ਵਿੱਚ ਪੈ ਗਿਆ ਹੋਵੇ ਕੁਝ ਸਮੇਂ ਵਾਸਤੇ ਤੇ ਉਹਦੇ ਤੋਂ ਇਨਕਾਰ ਨਹੀਂ ਕਰਦਾ ਮੈਂ, ਪਰ ਇਹ ਆ ਕਿ ਓਵਰਆਲ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਵਧੀਆ। ਸਰ ਇਹਨਾਂ ਦਾ ਹੋਰ ਹੈਗਾ ਹੈ ਕਿ ਜਿਹੜੀ ਕੰਪਨੀ ਇਹਨਾਂ ਦੇ ਪੈਸੇ ਲੱਗ ਕੇ ਭੱਜ ਗਈ ਹੈਗੀ ਆ ਉਹਦੇ ਲਈ ਕੀ ਕਰੋਗੇ? ਨਹੀਂ ਉਹਨਾਂ ਤੋਂ ਜੋ ਵੀ ਉਹਨਾਂ ਦੇ ਹੈਗੇ ਨੇ ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨਸ ਉਹਨਾਂ ਦੇ ਅਨੁਸਾਰ ਉਹਨਾਂ ਦੇ ਬਣਦੀ ਕਾਰਵਾਈ ਕਰਾਂਗੇ। ਬਿਲਕੁਲ और असी साडे जदों असी कंपेन भी करदे हुंदे सीगे जदों मानजो केजरीवाल साहब आउंदे हुंदे सीगे पंजाब दे विच जदों उन्होंने गरंटीज दित्तियां सीगियां उन्होंने ने सेहत दी ते सिक्ख्या दी एक गरंटी दित्ती सी और इस बजट दे विच सेहत ते सिक्ख्या दे उत्ते जिहड़ा ओह मैक्सीमम बजट जिहड़ा रख के इह गल साबित कर दित्ती आ कि जो कुछ मानजो केजरीवाल साहब साडे मुख मंत्री भगवंत मान जी जो गरंटीज पंजाब दे लोकां नूं इन्हां ने दित्तियां ने इलैक्शन कंपेन दे विच ਉਹਨਾਂ ਨੂੰ ਅਸੀਂ ਸਟੈਪ ਬਾਈ ਸਟੈਪ ਪੂਰਾ ਕਰ ਰਹੇ ਹਾਂ। ਪੰਜਾਬ ਦੇ ਪਾਣੀ ਦੀ ਗੱਲ ਵੀ ਉਡੀਕ ਚ ਨੇ 1000 ਰੁਪਏ ਦੀ ਜਿਹੜੀ ਗਾਰੰਟੀ ਦਿੱਤੀ ਸੀ ਮਹਿਲਾਵਾਂ ਹਜੇ ਵੀ ਉਡੀਕ ਵਿੱਚ ਨੇ ਕਿਹਾ? ਨਹੀਂ ਉਹ ਦੇਖੋ ਦੇਖੋ ਤੁਸੀਂ ਅਸੀਂ ਹਰ ਗਾਰੰਟੀ ਪੂਰੀ ਕਰਨੀ ਆ ਜੀ। ਪੰਜਾਬ ਦੇ ਵਿੱਚ ਦਿੱਤੀ ਇੱਕ ਇੱਕ ਗਾਰੰਟੀ ਪੂਰੀ ਕੀਤੀ ਜਾਊਗੀ। ਸਾਡੀ ਜਿਹੜੀ ਗਾਰੰਟੀ ਆ ਅਸੀਂ ਬਿਜਲੀ ਵਾਲੀ ਗਾਰੰਟੀ ਕੱਲ 1 ਜੁਲਾਈ ਤੋਂ ਕੰਪਲੀਟ ਕਰ ਦਿੱਤੀ ਆ, ਆਪਣਾ ਜਿਹੜਾ ਸਾਡਾ ਵਾਅਦਾ ਸੀਗਾ ਉਹ ਪੂਰਾ ਕਰ ਦਿੱਤਾ। ਹੁਣ ਕੁਝ ਸਮੇਂ ਬਾਅਦ ਮਹਿਲਾਵਾਂ ਨੂੰ 1000 ਰੁਪਿਆ ਦੇਣ ਦੀ ਗਾਰੰਟੀ ਵੀ ਪੂਰੀ ਕੀਤੀ ਜਾਊ। ਸੋ ਜਿਹੜਾ ਸਵਾਲ ਸੀਗਾ 780 ਕਰੋੜ ਰੁਪਏ ਦਾ ਉਹਦੇ ਵਿੱਚ ਜਿਹੜਾ ਕਲੀਅਰ ਜਵਾਬ ਜਿਹੜਾ ਉਹ ਨਹੀਂ ਆਇਆ ਹੈਗਾ। ਬੇਸ਼ੱਕ ਇੱਥੇ ਜਿਹੜੇ ਪੰਜਾਬ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਉਹ ਆਏ ਨੇ ਔਰ ਉਹਨਾਂ ਨੇ ਕੁਛ ਮੰਗਾਂ ਜਿਹੜੀਆਂ ਆਪਣੀਆਂ ਰੱਖੀਆਂ ਸੀਗੀਆਂ ਉਹ ਮੰਗਾਂ ਜਿਹੜੀਆਂ ਨੇ ਮੰਨਣ ਦਾ ਦਾਅਵਾ ਜਿਹੜਾ ਉਹ ਜ਼ਰੂਰ ਕੀਤਾ ਗਿਆ। ਸੋ ਬਿਜਲੀ ਮੰਤਰੀ ਸਾਹਿਬ ਦੇ ਨਾਲ ਗੱਲਬਾਤ ਹੋਈ ਹੈਗੀ ਆ ਔਰ ਉਸ ਤੋਂ ਬਾਅਦ ਸਵਾਲ ਜਿਹੜੇ ਸੀਗੇ ਜਿਹੜਾ ਮੇਨ ਸਵਾਲ ਪੰਜਾਬ ਦਾ ਸੀਗਾ ਕਿ 780 ਕਰੋੜ ਰੁਪਏ ਦਾ ਜਿਹੜਾ ਬਜਟ ਜਿਹੜਾ ਸੀਗਾ ਉਹ ਰੱਖਿਆ ਗਿਆ ਉਹਦੇ 'ਤੇ ਕਲੀਅਰ ਕੱਟ ਜਵਾਬ ਜਿਹੜਾ ਉਹ ਨਹੀਂ ਦਿੱਤਾ, ਹਾਲਾਂਕਿ ਗੱਲ ਨੂੰ ਘੁਮਾ ਦਿੱਤਾ ਗਿਆ। ਸਿੱਖਿਆ ਦੇ ਉੱਪਰ ਪੈਸਾ ਖਰਚਣ ਬਾਰੇ ਗੱਲ ਕੀਤੀ ਗਈ ਆ, ਸਿਹਤ ਦੇ ਉੱਪਰ ਪੈਸਾ ਖਰਚਣ ਦੀ ਗੱਲ ਕੀਤੀ ਗਈ ਹੈ, ਪਰੰਤੂ 780 ਕਰੋੜ ਦੇ ਪੈਸੇ ਜਿਹੜਾ ਹੈਗਾ ਉਸਦਾ ਜਵਾਬ ਜਿਹੜਾ ਉਹ ਫਿਲਹਾਲ ਨਹੀਂ ਦਿੱਤਾ ਗਿਆ ਵੀ ਉਹ ਪੈਸਾ ਇੰਨਾ ਕਿਉਂ ਰੱਖਿਆ ਗਿਆ
ਹੈਗਾ ਇਸ ਦੇ ਲਈ ਕਿ ਪਾਣੀ ਜਿਹੜਾ ਉਹ ਰਾਜਸਥਾਨ ਨੂੰ ਸਿੱਧਾ ਜਾਵੇ। ਸੋ ਬਿਜਲੀ ਮੁਲਾਜ਼ਮਾਂ ਦੀ ਜਿਹੜੀ ਗੱਲ ਹੋਈ ਸੀਗੀ ਉਹ ਵੀ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ। ਪੰਜਾਬ ਰਾਜ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਨੇ ਅੱਜ ETO ਸਾਹਿਬ ਦੀ ਜਿਹੜਾ ਦਫ਼ਤਰ ਹੈ ਉਹਦੇ ਬਾਹਰ ਖੜ੍ਹੇ ਸੀਗੇ ਔਰ ਮੰਗਾਂ ਜਿਹੜੀਆਂ ਉਹਦੇ ਲਈ 78 ਦਿਨ ਤੋਂ ਇਹ ਧਰਨਾ ਜਿਹੜਾ ਆ ਉਹ ਦੇ ਰਹੇ ਸੀਗੇ। ਸੋ ਅੱਜ ਮੰਤਰੀ ਸਾਹਿਬ ਉਹਨਾਂ ਨੇ ਇਹਨਾਂ ਨੂੰ ਕੀ ਭਰੋਸਾ ਦਿੱਤਾ ਹੈ ਔਰ ਕਾਰਨ ਕੀ ਹੈ ਵੀ ਇਹਨਾਂ ਨੇ ਧਰਨਾ ਜਿਹੜਾ 78 ਦਿਨ ਤੋਂ ਕਿਉਂ ਚੱਲ ਰਿਹਾ ਉਹ ਸਾਰਾ ਕੁਛ ਜਾਣਦੇ ਹਾਂ ਅਸੀਂ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹੋ, ETO ਸਾਹਿਬ ਨੇ ਤੁਹਾਨੂੰ ਬਿਜਲੀ ਮੰਤਰੀ ਉਹਨਾਂ ਨੇ ਕੀ ਭਰੋਸਾ ਦਿੱਤਾ ਹੈ, ਤੁਹਾਡੀਆਂ ਮੰਗਾਂ ਕੀ ਸੀ? ਸਾਡੀ ਮੰਗ ਜਿਵੇਂ ਸਾਡੀ ਪਹਿਲਾਂ ਵੀ ਇੱਕੋ ਹੀ ਮੰਗ ਰਹੀ ਹੈ ਕਿ ਜਿਹੜੀ ਠੇਕੇਦਾਰੀ ਜਿਹੜੀ ਪ੍ਰਥਾ ਜਿਹੜੀ ਚੱਲ ਰਹੀ ਆ ਪੰਜਾਬ ਵਿੱਚ, ਜਿਵੇਂ ਜੀ ਹਰੇਕ ਮਹਿਕਮੇ ਵਿੱਚ ਠੇਕੇਦਾਰੀ ਪ੍ਰਥਾ ਚੱਲ ਰਹੀ ਹੈ, ਉਵੇਂ ਬਿਜਲੀ ਬੋਰਡ ਵਿੱਚ ਵੀ ਇੱਕ ਠੇਕੇਦਾਰੀ ਪ੍ਰਥਾ ਚੱਲ ਰਹੀ ਹੈ ਕਿ ਜਿਹੜੇ ਮੀਟਰ ਰੀਡਰ ਰੱਖੇ ਗਏ ਆ ਉਹ ਕੰਪਨੀਆਂ ਥਰੂ ਰੱਖੇ ਗਏ ਆ, ਜਿਹਦੇ ਕਾਰਨ ਕੰਪਨੀਆਂ ਬਹੁਤ ਹੀ ਸ਼ੋਸ਼ਣ ਕਰ ਰਹੀਆਂ, ਸਾਨੂੰ ਕੋਈ ਵੀ ਤਨਖਾਹਾਂ ਸਮੇਂ ਸਿਰ ਨਹੀਂ ਦਿੰਦੀਆਂ ਅਤੇ ਜੇ ਦਿੰਦੀਆਂ ਵੀ ਆ ਤਾਂ DC ਰੇਟ ਮੁਤਾਬਕ ਨਹੀਂ ਦੇ ਰਹੀਆਂ, ਜੋ ਕਿ ਸਰਕਾਰ ਦੇ ਜੋ ਵਰਕ ਆਰਡਰਾਂ ਵਿੱਚ ਹੈ ਉਹਦੀ ਪੂਰੀ ਤਰ੍ਹਾਂ ਉਲੰਘਣਾ ਹੋ ਰਹੀ ਹੈ। ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਵੱਖ ਵੱਖ ਸਰਕਾਰਾਂ ਨੂੰ ਵੀ ਕਹਿ ਚੁੱਕੇ ਹਾਂ ਕਿ ਸਾਨੂੰ ਜਿਹੜੀ ਭਰਤੀ ਸਾਡੀ ਆ ਉਹ ਮਹਿਕਮਾ ਸਾਨੂੰ ਖੁਦ ਸਿੱਧੇ ਤੌਰ 'ਤੇ ਭਰਤੀ ਕਰੇ ਅਤੇ ਤਾਂ ਜੋ ਸਾਨੂੰ ਵਧੀਆ ਚੰਗੀ ਤਨਖਾਹ ਮਿਲ ਸਕੇ ਅਤੇ ਅਸੀਂ ਆਪਣਾ ਜਿਹੜਾ ਜੀਵਨ ਆ ਚੰਗਾ ਇਮਾਨਦਾਰੀ ਨਾਲ ਬਤੀਤ ਕਰ ਸਕੀਏ। ਇਸ ਕਰਕੇ ਸਾਡੀ ਇੱਕੋ ਹੀ ਮੰਗ ਰਹੀ ਹੈ ਕਿ ਸਾਨੂੰ ਠੇਕੇਦਾਰੀ ਵਿੱਚੋਂ ਕੱਢ ਕੇ ਮਹਿਕਮਾ ਆਪਣੇ ਅਧੀਨ ਕਰੇ, ਚਾਹੇ ਸਾਨੂੰ ਮਹਿਕਮਾ ਆਪਣੇ ਠੇਕੇਦਾਰੀ ਦਾ ਅੰਡਰ ਕਰੇ, ਡੇਲੀ ਬੇਸ 'ਤੇ ਕਰੇ। ਇਹੋ ਮੰਗ ਲੈ ਕੇ ਅੱਜ ਅਸੀਂ ਮੰਤਰੀ ਸਾਹਿਬ ਕੋਲ ਆਏ ਸੀ। ਕੀ ਉਹਨਾਂ ਨੇ ਭਰੋਸਾ ਕੀਤਾ? ਸਾਨੂੰ ਉਹਨਾਂ ਨੇ ਭਰੋਸਾ ਇਹ ਦਿੱਤਾ ਕਿ ਅਸੀਂ ਬਹੁਤ ਹੀ ਜਲਦ ਤੁਹਾਨੂੰ ਸਾਰਿਆਂ ਨੂੰ ਅਸੀਂ ਡੇਲੀ ਬੇਸ 'ਤੇ ਰੱਖਣ ਦੀ ਜਿਹੜੀ ਆ ਉਹ ਅਸੀਂ ਮਤਾ ਪਾ ਕੇ ਤੁਹਾਨੂੰ ਅਸੀਂ ਡੇਲੀ ਬੇਸ 'ਤੇ ਰੱਖਾਂਗੇ। ਠੀਕ ਹੈ ਜੀ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਇਹ ਮੰਗ ਰੱਖੀ ਕਿਉਂ, ਵੀ ਤੁਸੀਂ ਕੰਪਨੀਆਂ ਦੇ ਅੰਡਰ ਹੋ, ਵੀ ਉੱਥੇ ਕਾਰਨ ਕੀ ਹੈ ਵੀ ਤੁਹਾਨੂੰ ਤਨਖਾਹ ਟਾਈਮ ਸਿਰ ਨਹੀਂ ਮਿਲਦੀ ਹੈਗੀ ਜਾਂ ਕੁਛ ਹੋਰ ਪ੍ਰੋਬਲਮ? ਨਹੀਂ, ਸਾਨੂੰ ਤਾਂ ਮੁੱਖ ਕਾਰਨ ਤਾਂ ਇਹੀ ਹੁੰਦਾ ਜੀ, ਕਦੋਂ ਆਪਾਂ ਡਿਊਟੀ ਜੇ ਨੌਕਰੀ ਕਰਦੇ ਹਾਂ ਤਾਂ ਸਾਨੂੰ ਤਾਂ ਜਿਹੜੀ ਸੈਲਰੀ ਆ ਉਹ ਮੇਨ ਰੱਖਦੀ ਹੈ, ਮਾਇਨੇ ਰੱਖਦੀ ਆ। ਜਦੋਂ ਸਰਕਾਰ ਨੇ ਜਦੋਂ ਵਰਕ ਆਰਡਰ ਵਿੱਚ ਲਿਖਿਆ ਹੈਗਾ ਕਿ ਇਹਨਾਂ ਨੂੰ DC ਰੇਟ ਦਿੱਤਾ ਜਾਵੇ ਤਾਂ ਸਾਨੂੰ DC ਰੇਟ ਤਾਂ ਮਿਲ ਨਹੀਂ ਰਿਹਾ। ਕਾਫੀ ਪਿਛਲੇ ਲੰਮੇ ਸਮੇਂ ਤੋਂ 10-12 ਸਾਲਾਂ ਤੋਂ ਅਸੀਂ ਆਵਾਜ਼ ਉਠਾ ਰਹੇ ਹਾਂ ਕਿ ਜਦੋਂ ਵੀ ਕੋਈ ਕੰਪਨੀ ਨੂੰ ਟੈਂਡਰ ਦਿੱਤਾ ਜਾਂਦਾ ਤਾਂ ਉਹਦੇ ਵਿੱਚ ਮੁੱਖ ਜਿਹੜੀ ਇੱਕ ਵਰਕ ਆਰਡਰ ਵਿੱਚ ਜੋ ਵੀ ਧਾਰਾ ਲੱਗੀ ਹੁੰਦੀ ਹੈ ਉਹਦੇ ਵਿੱਚ ਲਿਖਿਆ ਹੁੰਦਾ ਕਿ ਇਹਨਾਂ ਨੂੰ DC ਰੇਟ ਦਿੱਤਾ ਜਾਵੇ, ਪਰ ਉਹ DC ਰੇਟ ਦੀ ਤਾਂ ਬਿਲਕੁਲ ਉਲੰਘਣਾ ਹੋ ਰਹੀ ਆ, ਸਾਨੂੰ DC ਰੇਟ ਤੋਂ ਵੀ ਅੱਧੇ ਰੇਟ ਦਿੱਤੇ ਜਾ ਰਹੇ ਆ, ਜਿਸ ਕਾਰਨ ਕਿ ਸਾਡੀ ਮੰਗ ਜਿਹੜੀ ਆ ਕਿ ਇਹੋ ਰਹੀ ਸੀ ਸ਼ੁਰੂ ਤੋਂ ਕਿ ਸਾਨੂੰ ਜਿਹੜੀ ਆ ਜਿਹੜੀ ਸਰਕਾਰ ਸਾਨੂੰ ਆਪਣੇ ਅਧੀਨ ਕਰੇ, ਕਿਉਂਕਿ ਜਦੋਂ DC ਰੇਟ ਵੀ ਨਹੀਂ ਦਿੰਦੇ ਤਾਂ ਤਨਖਾਹਾਂ ਵੀ ਸਾਡੀਆਂ 5-7 ਤਨਖਾਹਾਂ ਮਾਰ ਕੇ ਕੰਪਨੀ ਭੱਜ ਜਾਂਦੀ ਆ, 2 ਸਾਲ ਪਿੱਛੋਂ ਟੈਂਡਰ ਹੋ ਜਾਂਦਾ, ਨਵੀਂ ਕੰਪਨੀ ਆਉਂਦੀ ਆ, ਨਾਂ ਬਦਲ ਕੇ ਆ ਜਾਂਦੀ ਹੈ ਨਵੀਂ ਕੰਪਨੀ, ਬੰਦੇ ਉਹੀ ਰਹਿ ਜਾਂਦੇ ਆ, ਫਿਰ ਸਾਡੀਆਂ 5-4 ਤਨਖਾਹਾਂ ਲੈ ਕੇ ਭੱਜ ਜਾਂਦੀ ਆ। ਜੇ 2 ਸਾਲਾਂ ਵਿੱਚ ਸਾਨੂੰ 24 ਮਹੀਨਿਆਂ ਵਿੱਚੋਂ 18 ਮਹੀਨੇ ਤਨਖਾਹ ਦਿੱਤੀ ਜਾਂਦੀ ਆ, ਉਹ ਵੀ ਸਾਨੂੰ ਬਹੁਤ ਥੋੜ੍ਹੀ, ਅਤੇ 6 ਤਨਖਾਹਾਂ ਸਾਡੀਆਂ ਲੈ ਕੇ ਭੱਜ ਜਾਂਦੇ ਆ, ਅਤੇ ਅਸੀਂ ਰੌਲਾ ਹੀ ਪਾਉਂਦੇ ਰਹਿੰਦੇ ਹਾਂ ਕਿ ਸਾਨੂੰ ਮਹਿਕਮਾ ਆਪਣੇ ਅਧੀਨ ਕਰੇ। ਸਾਨੂੰ ਵੀ ਆਸ ਹੋਵੇ ਕਿ ਕਿਤੇ 3 ਸਾਲ ਜਾਂ 4 ਸਾਲਾਂ ਪਿੱਛੋਂ ਅਸੀਂ ਵੀ ਮਹਿਕਮੇ ਅਧੀਨ ਪੱਕੇ ਤੌਰ 'ਤੇ ਕੰਮ ਕਰ ਸਕੀਏ, ਕਿਉਂਕਿ ਇੰਨੀਆਂ ਪੜ੍ਹਾਈਆਂ ਕਰਕੇ ਅਸੀਂ ਮੁੰਡੇ ਸਾਡੇ MA BEd ਕਰਕੇ ITI ਕੋਰਟ ਹੋਲਡਰ ਆ ਸਾਰੇ ਮੁੰਡੇ, ਚੰਗੀਆਂ ਪੜ੍ਹਾਈਆਂ ਕਰਕੇ ਜੇ ਅਸੀਂ ਲੱਗੇ ਹਾਂ ਤਾਂ ਸਾਨੂੰ ਇਹੋ ਆਸ ਸੀ ਕਿ ਸਾਨੂੰ ਮਹਿਕਮਾ ਇੱਕ ਨਾ ਇੱਕ ਦਿਨ ਆਪਣੇ ਅੰਦਰ ਕਰੇ, ਪਰ ਲੁੱਟ ਖਸੁੱਟ ਵਧੀ ਜਾ ਰਹੀ ਹੈ, ਫਿਰ ਟੈਂਡਰ ਦੇ ਦਿੱਤਾ ਜਾਂਦਾ। ਧਰਨਾ ਜਿਹੜਾ ਉਹ ਕਿੰਨੇ ਦਿਨਾਂ ਤੋਂ ਚੱਲ ਰਿਹਾ ਹੈਗਾ? ਧਰਨਾ ਪਿਛਲੇ 3 ਮਹੀਨਿਆਂ ਤੋਂ ਚੱਲ ਰਿਹਾ, ਸਰਦਾਰ ਸਪੀਕਰ ਜਿਹੜੇ ਆਪਣੇ ਕੁਲਤਾਰ ਸਿੰਘ ਸੰਧਵਾਂ ਜੀ ਉਹਨਾਂ ਦੀ ਰਿਹਾਇਸ਼ ਦੇ ਅੱਗੇ, ਅਤੇ ਉਹ ਧਰਨਾ ਜਿਵੇਂ ਚੱਲ ਰਿਹਾ ਜਿੰਨਾ ਚਿਰ ਧਰਨਾ ਅਤੇ ਉਨਾ ਚਿਰ ਚੱਲਦਾ ਰਹੂਗਾ ਜਿੰਨਾ ਚਿਰ ਸਾਨੂੰ ਸਰਕਾਰ ਆ ਸਾਡੀ ਮੰਗ ਨਹੀਂ ਮੰਨਦੀ। ਧਰਨਾ ਤੁਸੀਂ ਚਾਲੂ ਰੱਖੋਗੇ ਇੱਥੇ ਭਾਵੇਂ ਤੁਹਾਨੂੰ ਭਰੋਸਾ ਦੇ ਦਿੱਤਾ? ਹਾਂਜੀ, ਇੱਥੇ ਵੀ ਲੱਗੇਗਾ ਧਰਨਾ? ਜੇ ਸਰਕਾਰ ਵੱਲੋਂ ਜਾਂ ਬਿਜਲੀ ਮੰਤਰੀ ਸਾਹਿਬ ਵੱਲੋਂ ਜਿਹੜੀ ਸਾਡੀ ਮੰਗ ਹੈ ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਜਾਂ ਸਾਨੂੰ ਅਣਗੌਲਿਆ ਕੀਤਾ ਜਾਂਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਉੱਥੇ 78 ਦਿਨਾਂ ਤੋਂ ਬੈਠ ਸਕਦੇ ਹਾਂ ਫਿਰ ਅਸੀਂ ਇੱਥੇ ਵੀ ਆ ਕੇ ਬੈਠਾਂਗੇ। ਪਰ ਜਿਹੜਾ ਸਾਡਾ ਧਰਨਾ ਉਹ ਧਰਨੇ ਦਾ ਸਾਡਾ ਜਿਹੜਾ ਰੂਪ ਹੈ ਉਹ ਇਸ ਤਰ੍ਹਾਂ ਦਾ ਹੋਊਗਾ ਵੀ ਜਿਸ ਦਿਨ ਧਰਨਾ ਲੱਗ ਗਿਆ ਚਾਹੇ ਸਾਨੂੰ ਮਹੀਨਾ 2 ਮਹੀਨੇ ਸਾਲ ਜਿੰਨਾ ਟਾਈਮ ਮਰਜ਼ੀ ਬੈਠਣਾ ਪੈ ਜਾਵੇ, ਜੇ ਅਸੀਂ ਉੱਥੇ 3 ਮਹੀਨੇ ਤੋਂ ਬਹਿ ਸਕਦੇ ਹਾਂ ਫਿਰ ਅਸੀਂ ਉੱਥੇ ਵੀ ਬੈਠਾਂਗੇ ਸਾਡੇ ਸਾਥੀ ਬਾਰਡਰ ਜੋਨ ਦੇ ਨਾਲ ਰਲ ਕੇ, ਫਿਰ ਇੱਕ ਧਰਨਾ ਸਾਡਾ ਇੱਥੇ ਬਿਜਲੀ ਮੰਤਰੀ ਸਾਹਿਬ ਦੇ ਇਸੇ ਜਗ੍ਹਾ ਦੇ ਉੱਪਰ ਲੱਗੇਗਾ। ਨਵਾਂ ਧਰਨਾ ਜਿਹੜਾ ਉਹ ਲਾਉਣ ਦਾ ਇਹਨਾਂ ਨੇ ਜਿਹੜਾ ਹੈਗਾ ਵੀ ਐਲਾਨ ਵੀ ਕਰ ਦਿੱਤਾ ਹੈ ਵੀ ਜੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਮੀਟਿੰਗ ਜਿਹੜੀ ETO ਸਾਹਿਬ ਦੇ ਨਾਲ ਬਿਜਲੀ ਮੰਤਰੀ ਹੋਣਾ ਦੇ ਨਾਲ ਹੋ ਚੁੱਕੀ ਹੈ ਔਰ ਭਰੋਸਾ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ, ਸੋ ਦੇਖਦੇ ਹਾਂ ਵੀ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ ਜਾਂ ਦੁਬਾਰਾ ਤੋਂ ਫਿਰ ਧਰਨਾ ਲੱਗਦਾ ਹੈ।